मुकाबला तो इतने घर साउंड बदलों बुदलों में तो बढ़न देना नहीं पड़ना चलो आवाज बस भी बदलाव मंगते कहीं तो लोग बाइक अकालिया पाते लोग नहीं हो इस बाज ज्यादा आवाज तो आप दी हूँ इन लोगों दिखता चढ़ना कोई नहीं है कि वोट पाइए ढिलो साहब का रोपड़े आम आदमी पार्टी हो देखो इस बार तो बहुत ज्यादा कॉम्पीटिशन है ऐसी तो आम आदमी पार्टी का लगता ही जोर हाल तो यह भी नहीं पता मैं पान जाऊंगा कि नहीं जाऊंगा कड़े कुछ मिलना है आप एन ओके बस जब दिल आ गया दिल आ गया ऐतकी कांग्रेस से आम आदमी का होया पहला बस कांग्रेस ने ऐसी आवाज है जी हम तो आम आदमी पार्टी की सारी कोई किसान नु कहंदा है कोई आम आदमी पार्टी नु कहंदा हर बंदा चाहता भी तीजा फ्रंट आवे कहंदा है कांग्रेस पर जोर है जानी कि ज्यादा लोगों का सत श्री अकाल जी मैं कुलविंदर सिंह छलेड़ी तो तुम देख रहे हो पंजाबी न्यूज़ कॉर्नर चोण सर्वे को लैके असी वख-वख शहरों का चोण सर्वे कर रहे हैं पंजाब दी वड्डियां सीटां का तो उस नूं लैके अज्ज असी हलका रूपनगर दे विच पहुंचे हैं रोपड़ दे विच पहुंचे हैं जिथे लोगों तो असी तुहानूं इह जाणू करवाउण दी कोशिश करांगे कि इत्थों किहड़ा उम्मीदवार अग्गे चल रहा तुहानूं जानकारी दे लई दस दिंदे हां कि कांग्रेस वल्लों बरिंदर सिंह ढिल्लों जिहड़े कि यूथ आगू ने उहनां नूं चोण मैदान दे विच उतारिया गया तो आम आदमी पार्टी वल्लों दिनेश चड्ढा नूं उम्मीदवार एलानिया गया तो अकाली दल दे वल्लों पहलां तो जिहड़े वड्डे बुलारे नेगे आम आदमी अकाली दल दे अते बसपा दे गठजोड़ दे वल्लों दलजीत सिंह चीमा नूं इत्थे उतारिया गया तो बीजेपी वल्लों हजे सीट क्लीयर नहीं की गई होर भी आओ लोगों तो जानते हैं कि लोगों का रुख की है लोगों की आवाज़ की है लोग किस नूं वोटां पाउण जा रहे हैं माहौल जी चोणां नूं लैके भी कि पार्टी अगे आ आवाज बस जी बदलाव मंगते कई तो लोग बदलाव होना चाहिए भी पहला असीं दोए पार्टियां देख लिया बथेरिया बदलाव करके देख लो आप ठीक है पार्टी अगे है रोपड़ा उम्मीदवार जितना लगता इन्ना कदम ध्यान नहीं दिता है फिर भी लोग आवाज की है आवाज तो आप दी रोपड़े आम आदमी पार्टी होगी बाकी हूँ आम आदमी पार्टी का मुकाबला कितना रहूगा मुकाबला इनका कांग्रेस ढिलो कि नहीं होगी इसका बाज ज्यादा तो अकालिया कांग्रेस नाल भी हो सकता है अकाली नाल भी हो सकता है क्योंकि जोर इन्हों का है पिंड असं जाने आटो लेके हवा हैगी इन्हों की झाड़ू वाली हाँ झाड़ू वाली हवा हैगी है तो हो सकता ये बाजी मार जाना हो सकता अकाली बाजी मार जाना जो माहौल आम पाली थक लगता आम आदमी पार्टी का मुकाबला कि आम पाली का मुकाबला कांग्रेस हो सकता है कांग्रेस होना कांग्रेस ਬਰਿੰਦਰ ਢਿੱਲੋਂ ਦਾ ਤੇ ਦਿਨੇਸ਼ ਚੱਡੇ ਦਾ ਹਾਂ ਦੋਨਾਂ ਦਾ ਦੋਨਾਂ ਮੁਕਾਬਲਾ ਰਹੂ ਠੀਕ ਹੈ ਤੇ ਕੀ ਲੱਗਦਾ ਬਾਈ ਜੀ ਵੀ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈਗਾ ਆਪ ਐਨ ਓਕੇ ਫੁੱਲਣ ਦਾ ਫਿਰ ਕਿਹਦੇ ਨਾਲ ਰਹੂ ਮੁਕਾਬਲਾ ਇਹਦੇ ਨਾਲ ਆਪਣਾ ਇਹਦੇ ਨਾਲ ਤੁਹਾਡੇ ਢਿੱਲੋਂ ਨਾਲ ਬਰਿੰਦਰ ਢਿੱਲੋਂ ਨਾਲ ਹਾਂਜੀ ਤੇ ਅੱਗੇ ਕੌਣ ਜਾਂਦਾ ਰਿਹਾ ਦੋਹਾਂ ਜੋ ਆਪ ਵਾਲੇ ਕੀ ਲੱਗਦਾ ਜੀ ਪਿੰਡਾਂ 'ਚੋਂ ਵੋਟ ਬਹੁਤ ਜ਼ਿਆਦਾ ਆਪ ਦੀ ਹੋ ਸ਼ਹਿਰ ਦਾ ਕੀ ਲੱਗਦਾ ਹੈਗਾ ਸ਼ਹਿਰ ਦਾ ਕੀ ਮਾਹੌਲ ਹੈ ਬਹੁਤ ਅੱਛਾ ਜੀ ਢਿੱਲੋਂ ਦਾ ਜੀ ਸੱਟ ਬੜੀ ਲੱਗਣੀ ਹੈ ਜੀ ਤੋ ਜੋ ਵੀ ਆ ਨਾ ਠੀਕ ਆ ਜੀ ਜੋ ਵੀ ਆ ਨਾ ਜੋ ਸੱਟ ਬਰਾਬਰ ਦੀ ਹੈ ਕਿਹੜੀ ਪਾਰਟੀ ਲੱਗ ਰਹੀ ਅੱਗੇ ਦੇਖੋ ਜੀ ਸਮਝਦੇ ਨਹੀਂ ਆ ਜੋ ਵੀ ਨਾ ਉੱਧਰ ਵੀ ਸਿੱਖ ਹੋ ਰਹੇ ਉੱਧਰ ਵੀ ਸਿੱਖ ਹੋ ਰਹੇ ਆ ਬਿਲਕੁਲ ਬਰਾਬਰ ਸੱਟ ਆ ਜੀ ਕੋਈ ਪਤਾ ਨਹੀਂ ਮਤਲਬ ਨਹੀਂ ਲਿਆ ਇੱਕ ਇੱਥੇ ਸੱਟ ਲੱਗਦੇ ਹੀ ਲਗੇ ਪਹਿਲਾਂ ਕਾਂਗਰਸ ਨੂੰ ਪਾਈਏ ਤਾਂ ਇਸ ਵਾਰੀ ਆਪ ਨੂੰ ਪਾਵਾਂਗੇ ਇਸ ਵਾਰ ਕਿਉਂ ਫਿਰ ਆਪਣੀ ਉਹਨਾਂ ਦਾ ਵਧੀਆ ਉਹਨੂੰ ਮੌਕਾ ਦੇਣਾ ਇੱਕ ਠੀਕ ਆ ਸਾਰਾ ਕੁਝ ਸਾਰੀਆਂ ਪਾਰਟੀਆਂ ਪਰ ਕਮੇਟੀ ਚੱਕ ਲੈ ਕੋਈ ਹਰ ਨਾ ਸਾਨੂੰ 70 ਸਾਲ ਹੋ ਗਏ ਦੇਖਦੇ ਆ ਨੂੰ ਹੁਣ ਨਵੀਂ ਪਾਰਟੀ ਆਈ ਹੈ ਇਹ ਆਮ ਪਾਰਟੀ ਪਹਿਲਾਂ ਵੀ ਚਲੋ 20 ਸੀਟਾਂ ਲੈ ਗਏ ਤੇ ਇਹ ਥੋੜਾ ਜਿਹਾ ਆਪਸ ਵਿੱਚ ਇਹਨਾਂ ਦੇ ਅੱਡੋ ਪਾਰਟੀ ਹੋਣ ਕਰਕੇ ਉਹ ਲੋਕਾਂ ਥੋੜਾ ਜਿਹਾ ਇਹ ਘੱਟ ਕੇ ਬਦਨਾਮੀ ਹੋ ਗਈ ਇਹਨਾਂ ਦੀ
ਹੁਣ ਇਹਨਾਂ ਲੋਕਾਂ ਨੂੰ ਲਿਖਦਾ ਚੜ੍ਹਨਾ ਕੋਈ ਨਹੀਂ ਆ ਵੀ ਕਿਹਨੂੰ ਵੋਟ ਪਾਈਏ। ਕਾਂਗਰਸ ਵੀ ਕਰਪਟ ਆ, ਅਕਾਲੀ ਦਾ ਜਾਂ ਤੁਹਾਡੇ ਸਾਹਮਣੇ ਉਹਨੇ ਬੜਾ ਗਰਕ ਰਿਹਾ ਜਿਵੇਂ ਪੰਜਾਬ ਦਾ ਕਾਂਗਰਸ ਚੰਨੀ ਰੇਤਾ ਪੈਣ ਤੋਂ ਹੁਣੇ ਫੜਿਆ ਗਿਆ, ਕਿੰਨਾ ਪੈਣ ਤੋਂ ਲੱਖਾਂ ਰੁਪਏ ਖਰੋੜਾ ਰੁਪਇਆ ਫੜਿਆ ਗਿਆ ਸੀਗਾ, ਇਹ ਨੂੰ ਵੋਟ ਪਾਉਂਗੇ ਸੀ। ਇਹ ਕੀ ਲੱਗਦਾ ਵੀ ਕੀ ਮਾਹੌਲ ਹੈਗਾ ਚੋਣਾਂ ਦਾ? ਉਹ ਮਾਹੌਲ ਤਾਂ ਬਾਈ ਜੀ ਆਪਣਾ ਆਮ ਪਾਰਟੀ ਦਾ ਹੀ ਝਾੜੂ ਦਾ ਹੀ ਜ਼ੋਰ ਲੱਗਦਾ ਜੀ। ਬਾਹਰ ਬਾਹਰ ਦੇ ਵੀ ਪਤਾ ਚਾਹੀਦਾ, ਕਰਿਆ ਜਾਂਦੇ ਆਉਂਦੇ ਘੁੰਮਦੇ ਫਿਰਦੇ ਰਹਿੰਦੇ ਤਾਂ ਡਰਾਈਵਰ ਬੰਦੇ ਹੈ, ਘੁੰਮਦੇ ਰਹੇ ਬਾਹਰ ਵੀ ਆਮ ਪਾਰਟੀ ਦਾ ਜ਼ੋਰ ਲੱਗਦਾ ਜੀ। ਕਿੱਥੇ ਵੀ ਹਾਂ ਮੁਕਾਬਲਾ ਕਿਹਦੇ ਨਾਲ ਰਹੂਗਾ ਫਿਰ? ਉਹ ਮੁਕਾਬਲਾ ਤਾਂ ਇੱਥੇ ਇਸ ਵਾਰ ਕਿਆ ਦਸਾਂ ਤੁਹਾਨੂੰ, ਬਾਦਲਾਂ ਬੁਦਲਾਂ ਤਾਂ ਵੜਨ ਦੇਣਾ ਨਹੀਂ ਪਿੰਡਾਂ 'ਚ ਲੋਕਾਂ ਨੇ ਹੈਗਾ। ਵੈਸੇ ਤਾਂ ਤੁਹਾਨੂੰ ਲੱਗ ਰਿਹਾ ਵੀ ਆਮ ਆਦਮੀ ਪਾਰਟੀ ਦੀ ਪ੍ਰਿਓਰਟੀ ਹੈ ਜੀ ਸਾਰਿਆਂ ਨੂੰ, ਕਿਉਂਕਿ ਸਭ ਨੇ ਕਾਂਗਰਸ ਦਾ ਵੀ ਹਾਲ ਦੇਖ ਲਿਆ ਵਾ ਜੀ, ਬਾਕੀ ਸਾਰੀਆਂ ਪਾਰਟੀਆਂ ਦਾ ਹਾਲ ਦੇਖਿਆ ਵਾ ਜੀ, ਆਮ ਆਦਮੀ ਪਾਰਟੀ ਦੇ ਚਾਂਸਿਸ ਹੈ ਜੀ 99% ਮੇਰੇ ਹਿਸਾਬ ਨਾਲ ਜੀ। ਅਤੇ ਫਿਰ ਮੁਕਾਬਲਾ ਕਿਹਦੇ ਨਾਲ ਰਹੂਗਾ ਆਮ ਆਦਮੀ ਪਾਰਟੀ ਦਾ? ਉਹ ਕਾਂਗਰਸ ਨਾਲ ਜੀ। ਚੋਣਾਂ ਨੂੰ ਲੈ ਕੇ ਤਾਂ ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਹੋ ਵੀਰੇ, ਆਮ ਆਦਮੀ ਪਾਰਟੀ ਦਾ ਜ਼ਿਆਦਾ ਜ਼ੋਰ ਆ। ਅਤੇ ਮੁਕਾਬਲਾ ਕਿਹਦੇ ਨਾਲ ਰਹੂਗਾ ਫਿਰ? ਕਾਂਗਰਸ ਨਾਲ, ਕਾਂਗਰਸ ਨਾਲ, ਕਾਂਗਰਸ ਨਾਲ, ਵਰਿੰਦਰ ਢਿੱਲੋਂ ਨਾਲ। ਆਵਾਜ਼ ਆਮ ਆਦਮੀ ਦੀ ਵੀਰੇ ਬਹੁਤ ਆ, ਅੱਛਾ ਕੇਜਰੀਵਾਲ ਦੀ, ਠੀਕ ਆ, ਸਾਡਾ ਤਾਂ ਇੱਥੇ ਆਮ ਆਦਮੀ ਦਾ ਹੀ ਜ਼ੋਰ ਲੱਗਦਾ। ਅਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਫਿਰ ਕਿਹੜੀ ਪਾਰਟੀ ਦਾ? ਕਾਂਗਰਸ ਦਾ ਹੋਊਗਾ ਮੁਕਾਬਲਾ ਤਾਂ। ਮਾਹੌਲ ਤਾਂ ਜੀ ਹੈ, ਦੇਖੋ ਜੀ ਐਤਕੀ ਬਹੁਤ ਜ਼ੋਰ ਜ਼ਬਰਦਸਤ ਟੱਕਰ ਹੈ। ਅਸੀਂ ਸਰਕਾਰਾਂ ਦੇਖੀਆਂ, ਮੇਰੀ ਸਾਡੀ 60 ਸਾਲ ਦੀ ਉਮਰ ਹੋ ਗਈ ਜੀ, ਅਸੀਂ ਦੋ ਸਰਕਾਰਾਂ ਦੇਖੀਆਂ, ਜਾਂ ਕਾਂਗਰਸ ਆ ਗਏ ਜਾਂ ਅਕਾਲੀ ਆ ਗਏ, 5 ਸਾਲ ਉਹ 10 ਸਾਲ ਉਹ। ਕੀ ਮੂਡ ਆ ਫਿਰ ਐਤਕੀ? ਸਾਡਾ ਮੂਡ ਜੀ ਐਤਕੀ ਨਵੀਂ ਸਰਕਾਰ ਦੇਖਣ ਦਾ, ਜਿਹੜੀ ਮਾੜੀ ਸਰਕਾਰ ਆ ਜਾਵੇ, ਖਾਸ ਕਰਕੇ ਆਮ ਪਾਰਟੀ ਦਾ। ਰੋਪੜ ਹਲਕੇ ਦੀ ਆਵਾਜ਼ ਕੀ ਹੈਗੀ ਵੈਸੇ? ਰੋਪੜ ਹਲਕੇ ਦੀ ਆਵਾਜ਼ ਇਹੀ ਆ, ਜਿੱਥੇ ਮਰਜ਼ੀ ਚੱਲਿਓ, ਜਿਹੜੇ ਮਰਜ਼ੀ ਜ਼ਿਲ੍ਹੇ, ਮੈਂ ਅਸੀਂ ਸਾਰੇ ਜ਼ਿਲ੍ਹੇ ਬਾਹਰ ਘੁੰਮੇ ਹਾਂ, ਰਿਸ਼ਤੇਦਾਰਾਂ 'ਚ ਗਏ ਆ, ਪਰ ਨਵੀਂ ਸਰਕਾਰ ਦੇਖਣੀ ਆ ਜੀ ਐਤਕੀ। ਕੀ ਲੱਗਦਾ ਜੀ? ਅਜੇ ਨਵੀਂ ਸਰਕਾਰ ਆ ਗਈ, ਨਵੀਂ ਸਰਕਾਰ ਆ ਗਈ ਐਤਕੀ। ਪਿੰਡਾਂ ਦੀ ਆਵਾਜ਼ ਕੀ ਹੈਗੀ ਰੋਪੜ ਦੇ? ਪਿੰਡਾਂ ਦੀ ਵੀ ਇਹੀ ਆਵਾਜ਼ ਆ ਜੀ, ਸ਼ਹਿਰ 'ਚ ਵੀ ਇਹੀ ਆਵਾਜ਼ ਆ। ਠੀਕ ਹੈ, ਨਵੀਂ ਪਾਰਟੀ ਹੋ ਗਈ। ਅਸੀਂ ਤਾਂ ਚੰਨੀ ਨੂੰ ਹੀ ਪਾਵਾਂਗੇ ਜੀ। ਚੰਨੀ ਨੂੰ ਇੱਥੇ ਤਾਂ ਵਰਿੰਦਰ ਢਿੱਲੋਂ ਖੜਾ, ਦੇਖਦੇ ਹੁਣ ਕਿਹੜੇ ਨੇ ਪੈਂਦੀ ਹੈ ਆਪਣੀ ਭਾਜਪਾ ਜਾਂ ਫਿਰ ਆਪਣਾ ਆਪ ਹੈ? ਕੁਛ ਨਹੀਂ ਹੈਗਾ ਬਾਈ, ਹਾਲੇ ਤਾਂ ਇਹ ਵੀ ਨਹੀਂ ਪਤਾ ਮੈਂ ਪਾਉਣ ਜਾਊਂਗਾ ਕਿ ਨਹੀਂ ਜਾਊਂਗਾ, ਕਿਹੜੇ ਕੁਛ ਮਿਲਣਾ ਹੈ। ਹੁਣ ਤਾਂ ਲੀਡਰ ਆਉਂਦੇ ਆ, ਗੇੜੇ ਮਾਰਦੇ ਆ, ਬਾਅਦ ਮੈਂ ਕਿਹਨੇ ਪੁੱਛਣਾ, ਚਾਹੇ ਕੋਈ ਨਵਾਂ ਚਾਹੇ ਕੋਈ ਪੁਰਾਣਾ, ਕਿਸੇ ਨੇ ਨਹੀਂ ਪੁੱਛਣਾ ਬਾਅਦ। ਇਸ ਵਾਰ ਤਾਂ ਆਮ ਆਦਮੀ ਪਾਰਟੀ ਆਊਂਗੀ, ਸਾਡੀ ਤਾਂ ਵੋਟ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਠੀਕ ਆ, ਆਮ ਆਦਮੀ ਆ ਜੀ, ਆਮ ਆਦਮੀ। ਉਹ ਕਿਉਂ ਮੇਰੇ? ਬਸ ਜਦ ਦਿਲ ਆ ਗਿਆ, ਦਿਲ ਆ ਗਿਆ। ਦਿੱਲੀ 'ਚ ਕੰਮ ਦੇਖਿਆ ਸੁਣਿਆ ਵੀ ਹੈ, ਕਹਿੰਦੇ ਵੀ ਬਹੁਤ ਵਧੀਆ ਕੰਮ ਕਰਿਆ, ਜੇ ਇੱਥੇ ਵੀ ਉਹੀ ਕੰਮ ਹੋ ਜਾਵੇ ਤਾਂ ਬੱਲੇ ਬੱਲੇ ਹੋ ਜਾਵੇ। ਅਤੇ ਬਾਕੀ ਪਾਰਟੀਆਂ ਦੀ ਕੀ ਸਥਿਤੀ ਹੈਗੀ? ਅਕਾਲੀ ਦਲ ਵੀ ਆ, ਬੀਜੇਪੀ ਵੀ ਆ ਜੀ। ਦੇਖੋ ਬਾਕੀ ਪਾਰਟੀਆਂ ਦਾ ਮੈਂ ਤਾਂ ਜਿੱਥੇ ਤੱਕ ਦੇਖਿਆ, ਕਾਂਗਰਸ ਨੇ ਵੀ ਆ 5 ਸਾਲਾਂ 'ਚ ਕੁਛ ਨਹੀਂ ਕਰਿਆ ਹੈਗਾ ਜੀ, ਆਹ ਲਾਸਟ ਵਾਲੇ ਟਾਈਮ 'ਚ ਆ ਕੇ ਥੋੜ੍ਹਾ ਬਹੁਤਾ ਕਰਿਆ ਚੰਨੀ ਨੇ, ਬਟ ਉਹ ਮਾਇਨੇ ਨਹੀਂ ਰੱਖਦਾ ਹੈਗਾ ਜੀ। ਐਤਕੀ ਕਾਂਗਰਸ ਅਤੇ ਆਮ ਆਦਮੀ ਦਾ ਹੋਇਆ ਪਿਆ ਦੋਨਾਂ ਦਾ ਹੀ ਮੁਕਾਬਲਾ, ਕਾਂਗਰਸ ਅਤੇ ਆਮ ਆਦਮੀ ਪਾਰਟੀ 'ਚ ਰਹੂ? ਹਾਂਜੀ। ਦੇਖੋ ਇਸ ਵਾਰੀ ਤਾਂ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ, ਪਹਿਲੇ ਕੰਪੀਟੀਸ਼ਨ ਇੰਨਾ ਨਹੀਂ ਸੀਗਾ, ਪਹਿਲੇ 3 ਪਾਰਟੀਆਂ ਸੀਗੀਆਂ ਮੇਨ, ਅਕਾਲੀ ਦਲ ਬੀਜੇਪੀ ਗਠਬੰਧਨ ਸੀਗਾ ਪਿਛਲੀ ਵਾਰੀ, ਆਪ ਪਾਰਟੀ ਸੀਗੀ ਅਤੇ ਕਾਂਗਰਸ ਸੀਗੀ। ਐਤਕੀ ਬਹੁਤ ਟੁੱਟ ਭੱਜ ਹੋ ਗਈ ਹੈ ਬੰਦੇ ਵਿੱਚੋਂ, ਕਦੇ ਇੱਧਰ ਇੱਧਰ ਜਾ ਰਹੇ ਹੈ ਕਈ ਪਾਰਟੀਆਂ। ਅੱਗੇ ਦੇਖੋ ਜੀ, ਆਮ ਪਾਰਟੀ ਨੇ ਵੀ ਜੋ ਮੁੱਦੇ ਰੱਖੇ ਉਹਦੇ ਹਿਸਾਬ ਨਾਲ ਝੁਕਾਵ ਲੋਕਾਂ ਦਾ ਆਮ ਪਾਰਟੀ ਵੱਲ ਵੀ ਜਾ ਰਿਹਾ ਵਾ। ਮੁਕਾਬਲਾ ਕਿਹਦੇ ਨਾਲ ਰਹੂਗਾ? ਮੁਕਾਬਲਾ ਸਾਂਝਾ ਹੀ ਚੱਲ ਰਿਹਾ ਹਲੇ, ਕਾਂਗਰਸ ਔਰ ਆਮ ਪਾਰਟੀ ਦਾ ਜ਼ਿਆਦਾ। ਮਾਹੌਲ ਤਾਂ ਜੀ ਗਰਮੇ ਹੋ ਰਿਹਾ ਹੈ, ਔਰ ਚੋਣਾਂ ਦੇ ਨਾਲ ਸਾਰੇ ਵੈਸੇ ਤਾਂ ਵੇਖਣ ਡੀ ਆ ਸਾਡਾ ਪਿੰਡ ਦਾ ਸਾਰੇ ਦਾ ਸਾਰਾ। ਲੱਗਦਾ ਇਹੀ ਹੈ ਕਿ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਆ, ਸੈਕਿੰਡ ਕਾਂਗਰਸ ਆ, ਥਰਡ ਜਿਹੜੀ ਹੈਗੀ ਆ ਅਕਾਲੀ, ਔਰ ਬੀਜੇਪੀ ਦਾ ਕੋਈ ਇੱਥੇ ਆਧਾਰ ਨਹੀਂ ਹੈਗਾ। ਠੀਕ ਹੈ, ਹਾਂਜੀ। ਕੀ ਲੱਗਦਾ ਜੀ ਕੀ ਕੀ ਆਵਾਜ਼ ਹੈਗੀ ਲੋਕਾਂ ਦੀ, ਵੀ ਲੋਕ ਕਿੱਧਰ ਨੂੰ ਐਤਕੀ? ਆਮ ਆਦਮੀ ਪਾਰਟੀ ਨੂੰ ਕਰ ਰਹੇ ਸਾਰੇ। ਹਾਂਜੀ ਹਾਂਜੀ, ਪਿੰਡਾਂ ਦੇ ਵਿੱਚ, ਪਿੰਡਾਂ ਵਿੱਚ ਇਹੀ, ਸਾਡੇ ਪਿੰਡ ਤਾਂ ਸਾਰਾ ਇਹੀ, ਸਾਡੇ ਇਲਾਕੇ ਵਿੱਚ ਆਮ ਆਦਮੀ ਪਾਰਟੀ ਦਾ ਹੀ ਆ ਜੀ। ਠੀਕ ਹੈ, ਹਾਂਜੀ ਹਾਂਜੀ, ਕਾਂਗਰਸ ਦੂਜੇ ਨੰਬਰ 'ਤੇ ਆ, ਤੀਜੇ ਨੰਬਰ 'ਤੇ ਅਕਾਲੀ ਦਲ ਆ ਜੀ। ਬਸ ਕਾਂਗਰਸ ਇਹਦੀ ਆਵਾਜ਼ ਆ ਜੀ, ਹੁਣ ਤਾਂ ਆਮ ਆਦਮੀ ਪਾਰਟੀ ਦੀ ਆ। ਅਤੇ ਮੁਕਾਬਲਾ ਕਿਹਦੇ ਨਾਲ ਹੋਊਗਾ ਆਮ ਆਦਮੀ ਪਾਰਟੀ ਦਾ? ਆਮ ਆਦਮੀ ਪਾਰਟੀ ਦਾ ਮੁਕਾਬਲਾ ਤਾਂ ਹੁਣ ਕਾਂਗਰਸ ਨਾਲ ਹੋਊਗਾ, ਹੋਰ ਕਿਹਦੇ ਨਾਲ ਹੋਣਾ ਜੀ? ਠੀਕ ਹੈ, ਰੋਪੜ 'ਚ ਤਾਂ ਹੁਣ ਇਸ ਟਾਈਮ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹੀ ਆ ਚੱਲ ਰਿਹਾ, ਕਿ ਪਹਿਲਾਂ ਕਾਂਗਰਸ ਨੂੰ ਕਰਦੇ ਸੀਗੇ ਜੀ, ਪਹਿਲਾਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਸੀਗੇ। ਮੁਕਾਬਲਾ ਕਿਹਦੇ ਨਾਲ ਰਹੂਗਾ? ਮੁਕਾਬਲਾ ਹੁਣ ਅਕਾਲੀ ਦਲ ਦਾ ਤਾਂ ਹੁਣ ਆਮ ਆਦਮੀ ਦੇ ਨਾਲ ਹੀ ਹੋ ਸਕਦਾ, ਹੋਰ ਤਾਂ ਕੋਈ ਹੈ ਨਹੀਂ, ਉਹ ਕਾਂਗਰਸ ਤਾਂ ਜਮੀ ਫੇਲ ਹੀ ਹੈ। ਰੋਪੜ ਹਲਕੇ ਦੀ ਕੀ ਵਾਰ? ਰੋਪੜ ਹਲਕੇ ਦਾ ਹੁਣ ਸਾਰੀ ਕੋਈ ਕਿਸਾਨ ਨੂੰ ਕਹਿੰਦਾ, ਕੋਈ ਆਮ ਆਦਮੀ ਪਾਰਟੀ ਨੂੰ ਕਹਿ ਰਿਹਾ, ਹੁਣ ਦੱਸੋ ਜੀ ਕਿਹਨੂੰ ਕਹੀ? ਠੀਕ ਹੈ, ਕੀ ਲੱਗਦਾ ਬਾਈ ਜੀ?
ਭਾਅ ਜੀ ਮੈਨੂੰ ਤਾਂ ਇਹ ਲੱਗਦਾ ਕਿ ਆਪਣੇ ਜਿਹੜੇ ਉਹਨੇ ਕੰਮ ਕਰਿਆ ਹੈ ਕਿਮਾ ਨਹੀਂ ਕਰਿਆ ਉਹਨੇ ਕੰਮ ਜਿਹੜਾ ਕਰਿਆ ਮਾੜਾ ਮੋਟਾ ਜਿਹੜਾ ਪਿੰਡਾਂ ਦਾ ਵੀ ਹੋਇਆ ਬਾਕੀ ਹੋਰ ਦੇ ਦਾ ਸਾਨੂੰ ਕੋਈ ਸਲਾਹ ਇਸ ਵਾਰ ਹਵਾ ਕੀ ਆ ਫਿਰ ਹਵਾ ਤਾਂ ਵੈਸੇ ਉਸ ਟਾਈਮ ਉਹਦੇ ਚਿੰਮੇ ਦੀ ਹੋਇਆ ਉੱਪਰ ਵਾਲ ਗਿਆ ਝਾੜੂ ਜਾਊਗਾ ਜੀ ਅਤੇ ਝਾੜੂ ਦਾ ਮੁਕਾਬਲਾ ਕਿਹਦੇ ਨਾਲ ਰਹੂਗਾ ਅਕਾਲੀਆਂ ਨਾਲ ਅੱਛਾ ਕੀ ਲੱਗਦਾ ਜੀ दो देख लिया ना तीया फ्रंट हरेक चाहता भी तीया फ्रंट आवे इन भी देखना भी पांच साल इन देखे देखे क्या करते है जो रौला पाँगा मैं करूँगा ऐ करूँगा ऐ करूँगा पता लगे ना भी क्या करता है पांच साल तो कुछ नहीं मतलब पांच साल में लंघ जाएंगे इदा ही है ये इन्हों के लंघ गए चार साढ़े चार साल कैप्टन ने कुछ नहीं कराया सवाह नहीं उड़ाई हूँ फिर साढ़े चार साल बाद चन्नी बिठाला चन्नी क्या कर सकता इन्ने दिन कुछ नहीं कर सकता यानी कि जे तो बन जाए आम आदमी पार्टी वाला तो वधिया गल है लोग तो बहुत कुछ कही जाने लोगों को फर्क करनी तो आई नहीं सड़ी है नहीं क्या कहता की इस बार की माहौल है माहौल तो यार हूँ कोई कांग्रेस न कहता कांग्रेस पर जोर है यानी कि ज्यादा लोगों का पर जे आम आदमी पार्टी वाला बन जाए तो वधिया गल घट्ट घट दस साल होनी ना ले जे आप करिए नौजवान कि वोट पाओगे फिर यार मैं तो फिर आम आदमी पार्टी में पाऊंगा ठीक है नौजवान देख अकाली तो अकालिया ने क्या कर साढ़े वास्ते है हूँ चट्टा था जे इन रोक दे पहला ही ना यह रुक जाना था जे रोक दे हूँ घर है पंजाब अपना यह है कि नहीं जोड़ा पंजाब घर है जे रोक दे तो रुक जाना था हूँ इन्होंने क्या करंग्रसियों ने एक साले दिखावे करी जाने कि असी बंद करता चट्टा मारो मार तो बिक रहा हुक्कने हुक्कने बिक रहा हाले भी पर जे हूँ झाड़ू की झाड़ू पांच क साल दे दे शायद जे कुछ बनता चल एक बार देना चाहिए टाइम वैसे झाड़ू पार्टी का जोर बिच सुखबीर बादल भी तकड़ी तो भी पाई जाते हैं जी चन्नी भी पाई जाते ठीक है मुकाबला कि रोपड़ वाले मैं अकालिया पाऊंगा पक्का लोगों का कोई ठीक नहीं मैं नहीं किसी जिम्मेवारी लगता ठीक है कोई खूह करो कोई खाता मतलब असं अपने जिम्मेवार असं अपने परिवार से जिम्मेवार तो यह असी थानू पिंड शहर हलका रूपनगर के पिंड शहर की आवाज़ सू जाणू उस तो करवाने की कोशिश की है कि की आवाज़ है कि लोग इस बार किस मूड के नाल चल रहे हैं की लगता है भी कि लोग किसनों वोटा पाएंगे ये 20 फरवरी आने वाले वोटों वाले दिन पता लग जाएगा रिजल्ट जो आएंगे वो किस पार्टी के पक्ष चाहते हैं होर भी खबरों अपडेट्स देखने के लिए बने रहो पंजाबी न्यूज़ कॉर्नर के नाल।